जेकर आपां बाणी नूं पढ़न लगे आ बाणी नूं सुनन लगे आ साडा मन नहीं जुड़दा जां मन जोड़ के आपां एक मन एक चित होके बाणी नहीं पढ़ते फिर केवल रसम बन के रह जाती है। क्योंकि गुरु अर्जन देव महाराज के वचन आप पढ़ते हाँ, प्रभु की उस्तत करो संत मीत, उस्तति करन बारे दसिया है, भगती की जाच दसी है। प्रभु की उस्तत करो संत मीत सावधान एकाग्र चीत, दो गल्लां एक तो सावधानी रखनी है, दूजा चित मन एकाग्र होना चाहिए। आम करके जड़े संसारी मनुख ने बहुतात विच सारियां दी गल नहीं भी बहुते केवल रस्मी तौर ते रस्म निभाउण वाली गल भगती करदे ने। उदाहरण दे तौर ते जपजी साहिब दा पाठ कीता पर मन टिकिया ही ना, मन अंदर दुनियावी फुरने चलते रहे, दुनियावी ख्याल चलते रहे, गुरु घर संगत विच भी आ गए पर मन पिछे काम विच ध्यान रहा, मन घर रहा ते तन करके संगत विच आ गए। गुरु साहिब आखदे ने इस तरह तां गल नहीं बननी। ते उधरे उन्होंने ही उधार होना है, उन्होंने ही पार, उन्होंने ही पार उतारा है। बसे जह चीत चित तो भावे हिरदा, जिन्होंने अपने हिरदे विच परमेश्वर दे नाम नूं वसाउणा कीता है, जो मन ला के परमेश्वर की बाणी नूं जपदे ने, मन ला के मन एकाग्र करके परमेश्वर की बाणी नूं सुणदे ने, ते उधरे बसे जह चीत उन्होंने ही उधार है, उन्होंने ही पार उतारा है, उन्होंने ही संसार ते आया भाई सफल है, जिन्होंने तन मन वाहिगुरु के चरणों के नाल जोड़े है, वाहिगुरु का नाम जिन्होंने हिरदे च वस पिया है। गुरु जी ने स्पष्ट कर दिता है भी केवल रस्मी तौर पर नाम जपण नाल भाई गल नहीं बननी भी गुरु घर चलीए जाए मुड़े आए, नहीं। गुरु साहब आखते ने भाई तेनों शब्द विचारना पवेगा, शब्द नूं सुनना पवेगा, तनो मनो होके गल तां बनेगी। अगे सतगुरु ने एक दृष्टांत दिता है, उदाहरण, पेखे बिंजन परोसन हार है, जह भोजन कीनो ते तृप्तार है। भी केवल आए चले गए, बाणी नूं पढ़िया मन ना लग्या, उन्हां दी हालत कैसी है? जिवें एक खाना बनाउण वाली बीबी जां खाना बनाउण वाला वधिया सुआदला भोजन बिंजन तो भावे भोजन पेखे बिंजन परोसन हार है, उन्हें थाल विच पा के किसी दे अगे परोसे है, खाना बड़ा सुआदला है, पेखे तो भावे वेखना उन्हूं खाना दिस रहा है, जिहड़ा खाने नूं परोस रहा है, परोसन वाले नूं खाना दिस रहा, वह खाने नूं वेख रहा है, पर कहिंदे वेखण नाल तां उहदी तृप्ति नहीं। तृप्ति किहदी है? राज किहनूं आवेगा? जेहे भोजन कीनो ते तृप्तारे, भी जिन्हें भोजन छके है भी जो उस खाने नूं खाएगा, जेहे भोजन कीनो ते तृप्तारे, ओदी तृप्ति है, ओदा पेट भरेगा, उन्हूं रज आवेगा। गल समझियो भी खाना बनाउण वाले ने आप बनाया, बड़ा स्वादला बनाया, थाल विच परोस दिता ते परोस के किसी दे अगे रख दिता, हुण उहने खाने नूं वेख्या भी है, बनाया भी है, पर उहदी भुख नहीं मिटनी। भुख उहदी मिटेगी जिहदे अगे थाल है ते जिहड़ा उस नूं खावेगा। जे भोजन कीनो तेरे ते तृप्तारे, इस तरह ही गुरु साहिब आखदे ने भाई रस्मी तौर ते तेरा मन ना जुड़िया, फिर भावे तू गुरु घर आ, भावे बाणी पढ़, तेरी तृप्ति होने वाली नहीं। तृप्ति ताई होवेगी जदों तू इस नाम रूपी भोजन नूं छकेगा। ਇਹ ਵੀ ਪਰਮੇਸ਼ਰ ਦਾ ਨਾਮ ਵੀ ਆਤਮਾ ਦੀ ਖੁਰਾਕ ਹੈ। ਜਿਵੇਂ ਤਨ ਨੂੰ ਚਲਾਉਣ ਵਾਸਤੇ, ਸਰੀਰ ਨੂੰ ਸਵਸਥ ਰੱਖਣ ਵਾਸਤੇ ਭੋਜਨ ਚਾਹੀਦਾ ਹੈ, ਸਰੀਰ ਚੱਲਦਾ ਹੈ। ਜੇਕਰ ਭੁੱਖ ਨਾ ਲੱਗੇ ਤੇ ਆਪਾਂ ਡਾਕਟਰ ਕੋਲ ਵੀ ਜਾਂਦੇ ਹਾਂ ਵੀ ਭੁੱਖ ਨਹੀਂ ਲੱਗਦੀ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਖਦੇ ਨੇ ਭਾਈ ਤੈਨੂੰ ਨਾਮ ਦੀ ਭੁੱਖ ਵੀ ਲੱਗਣੀ ਚਾਹੀਦੀ ਹੈ। ਜੇ ਨਾਮ ਦੀ ਭੁੱਖ ਨਹੀਂ ਲੱਗਦੀ, ਸਮਝ ਲੈ ਤੂੰ ਆਤਮਕ ਤੌਰ ਤੇ ਬਿਮਾਰ ਹੈ। तृप्ति भी तेरी ताई होवेगी जे तू नाम जपेगा। गुरु ने थाल परोस के तेरे सामने रखे है, थाल विच
तीन वस्तु पईयो सत संतोख विचारो। थाल परोसे धन श्री गुरु ग्रंथ साहिब महाराज जी रूप विच। भाई बाणी नूं मन ला के पढ़, मन ला के सुन। गुरु साहिब आखदे ने गल तां बणेगी। एक होर उदाहरण दित्ती अगे गुरु साहिब ने, अनक सुवांग काछे पेख धारी जैसो सा तैसो दृष्टारी। जिवें पहला बाजीगर आउंदे सन तमाशा विखाउण वास्ते, ओह अनेक तरह का सुवांग रचदे सन, अपना रूप वटाउंदे सन, तरह तरह के उन्हां ने कपड़े पाउणे। अनक सुवांग काछे पेख धारी, ओह पेख धारी करन वाला बाजीगर अपना रूप बदलदा है, तरह तरह के कपड़े पाउंदा है। पर गुरु साहिब आखदे ने जैसो सा तैसो दृष्टारी, ओ उन्हां नूं तां भुलेखे विच रख सकदा है जिहड़े नूं पहली बार वेख रहे ने। उहदा रूप वेख के जो उहने धारण कीता है ओह तां भावें भुलेखा खा जाण, पर जिहड़े उहनूं जाणदे ने उहनां दी नज़रां विच उहदा रूप उही रहिंदा है। जिस मनुख नूं आपां जाणदे होईए ਉਹ ਭਾਵੇਂ ਆਪਣਾ ਰੂਪ ਬਦਲੇ ਪਰ ਸਾਡੇ ਅੱਖਾਂ ਵਿੱਚ ਤਾਂ ਉਹੀ ਚਿੱਤਰ ਹੈ, ਉਹੀ ਨਕਸ਼ਾ ਸਾਡੀ ਅੱਖਾਂ ਵਿੱਚ ਹੈ ਉਕਰਿਆ ਹੋਇਆ, ਸਾਨੂੰ ਤਾਂ ਉਹੀ ਰੂਪ ਨਜ਼ਰ ਆਉਂਦਾ ਹੈ। ਜੈਸੋ ਸਾ ਤੈਸੋ ਦ੍ਰਿਸ਼ਟਾਰੀ। ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਵੀ ਇਹ ਕੇਵਲ ਜਿਹੜਾ ਭੇਖ ਹੈ ਉਹ ਕੁਝ ਚਿਰ ਵਾਸਤੇ ਧਾਰਨ ਕਰਦਾ ਹੈ, ਕੁਝ ਚਿਰ ਵਾਸਤੇ ਉਹ ਭੁਲੇਖਾ ਪਾਉਂਦਾ, ਮੁੜ ਆਪਣੇ ਅਸਲੀ ਰੂਪ ਵਿੱਚ ਆ ਜਾਂਦਾ ਹੈ। ਵੀ ਰਹਿਣਾ ਉਹੀ ਹੈ ਜੋ ਅਸਲ ਹੈ, ਵੀ ਜਿਹੜਾ ਭੇਖ ਹੈ ਇਹ ਬਹੁਤੀ ਦੇਰ ਚੱਲਣ ਵਾਲਾ ਨਹੀਂ। ਇਸ ਤਰ੍ਹਾਂ ਗੁਰੂ ਸਾਹਿਬ ਆਖਦੇ ਨੇ ਭਾਈ ਤੂੰ ਜਿਵੇਂ ਉਹ ਬਾਜੀਗਰ ਭੇਖ ਦਿਖਾਉਂਦਾ ਹੈ, ਆਪਣਾ ਰੂਪ ਬਦਲਦਾ, ਕੁਝ ਚਿਰ ਵਾਸਤੇ ਹੈ ਉਹਦਾ ਜਿਹੜਾ ਭੇਖ ਸਦਾ ਨਹੀਂ ਰਹਿ ਸਕਦਾ, ਇਸ ਤਰ੍ਹਾਂ ਹੀ ਭਾਈ ਜਿਹੜਾ ਤੂੰ ਮਾਇਆ ਖਾਤਰ ਸੁਵਾਂਗ ਰਚਿਆ, ਮਾਇਆ ਨੂੰ ਪ੍ਰਾਪਤ ਕਰਨ ਵਾਸਤੇ ਤੇਰੇ ਅਲੱਗ ਅਲੱਗ ਰੂਪ ਨੇ, ਅਨੇਕਾਂ ਹੀ ਭੇਖ ਧਾਰਨ ਕਰਦਾ। ਗੁਰੂ ਸਾਹਿਬ ਆਖਦੇ ਨੇ ਭਾਈ ਇਹ ਸਦਾ ਚੱਲਣ ਵਾਲੇ ਨੇ, ਕਿਉਂਕਿ ਮਾਇਆ ਸਾਥ ਨਹੀਂ ਦਿੰਦੀ। ਅੱਜ ਦਾ ਰਖਵਾਲਾ ਕੋਈ ਹੈ, ਕੱਲ ਦਾ ਰਖਵਾਲਾ ਕੋਈ ਹੈ। ਗੁਰੂ ਸਾਹਿਬ ਨੇ ਸਮਝਾ ਦਿੱਤਾ, ਮਾਇਆ ਮਮਤਾ ਮੋਹਣੀ ਜਿਨ ਵਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਭਰੇ, ਜਿਨੀ ਸੱਚ ਨਾਮ ਚਿਤ ਲਾਇਆ। ਜਿਨ੍ਹਾਂ ਦਾ ਨਾਮ, ਜਿਨ੍ਹਾਂ ਦਾ ਚਿੱਤ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਗਿਆ, ਉਹਨਾਂ ਦਾ ਤਾਂ ਉਧਾਰ ਹੈ ਗੁਰਮੁਖਾਂ ਦਾ। ਜਿਹੜੇ ਮਨਮੁਖ ਨੇ ਜੋ ਨਾਮ ਨਾਲ ਟੁੱਟੇ ਹੋਏ ਨੇ, ਉਹਨਾਂ ਨੂੰ ਮਾਇਆ ਖਾ ਹੀ ਜਾਂਦੀ ਹੈ। ਕਹਿਣ ਤੋਂ ਭਾਵ ਉਹਨਾਂ ਨੂੰ ਮਾਇਆ ਤੋਂ ਇਲਾਵਾ ਕੁਝ ਦਿਸਦਾ ਹੀ ਨਹੀਂ ਸੰਸਾਰ ਦੇ। ਮਨਮੁਖ ਖਾਧੇ ਗੁਰਮੁਖ ਉਭਰੇ, ਜਿਹਨੇ ਸੱਚ ਨਾਮ ਚਿਤ ਲਾਇਆ। ਗੁਰੂ ਸਾਹਿਬ ਨੇ ਮਾਇਆ ਤੋਂ ਇਨਕਾਰ ਨਹੀਂ ਕੀਤਾ ਵੀ ਸਿੱਖ ਕੋਲ ਮਾਇਆ ਨਾ ਹੋਵੇ। ਗੁਰੂ ਸਾਹਿਬ ਕਹਿੰਦੇ ਸਿੱਖ ਕੋਲ ਮਾਇਆ ਹੋਵੇ, ਪਰ ਮਾਇਆ ਗੁਜਰਾਨ ਪੁੱਤਰ ਨਿਸ਼ਾਨ ਔਰਤ ਇਮਾਨ। ਮਾਇਆ ਚਾਹੀਦੀ ਹੈ, ਪਰ ਇਹ ਨਹੀਂ ਭਾਈ ਤੇਰੀ ਸਾਰੀ ਭੱਜ ਦੌੜ ਮਾਇਆ ਪਿੱਛੇ ਹੀ ਹੋਵੇ, ਤੇ ਪਰਮੇਸ਼ਰ ਨੂੰ ਜਿਹਨੇ ਮਾਇਆ ਰਚੀ ਹੈ ਉਸ ਪਰਮੇਸ਼ਰ ਨੂੰ ਤੂੰ ਭੁੱਲ ਜੇ, ਉਹਨੂੰ ਯਾਦ ਰੱਖਣਾ। ਅੱਗੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਕਹਿਣ ਕਹਾਵਨ ਸਗਲ ਸੰਸਾਰ ਨਾਨਕ ਦਾਸ ਸੱਚ ਕਰਨੀ ਸਾਰ। ਵੀ ਨਿਰਾ ਕਹਿਣਾ ਤੇ ਘੁਵਾਉਣਾ, ਵੀ ਗੱਲਾਂ ਹੀ ਕਰਨੀਆਂ ਪਰਮੇਸ਼ਰ ਬਾਰੇ। ਇਸ ਤਰ੍ਹਾਂ ਆਖਦੇ ਨੇ ਗੱਲ ਨਹੀਂ ਬਣਨੀ, ਇਹ ਜਿਹੜੀਆਂ ਗੱਲਾਂ ਕਰਨੀਆਂ ਤੇ ਕਰਵਾਉਣੀਆਂ, ਇਹ ਤਾਂ ਆਖਦੇ ਨੇ ਮਾਇਆ ਦੀ ਜੰਜੀਰਾਂ ਵਿੱਚ, ਮੋਹ ਮਾਇਆ ਦੇ ਸੰਗਲਾਂ ਵਿੱਚ ਮਨੁੱਖ ਫਸ ਕੇ ਰਹਿ ਜਾਂਦਾ ਹੈ, ਫਸਣ ਦੇ ਬਰਾਬਰ ਹੈ। ਕਹਿਣ ਕਹਾਵਨ, ਵੀ ਧਾਰਮਿਕ ਗੱਲ ਕਹਿ ਲਈ ਤੇ ਦੂਜੇ ਕੋਲੋਂ ਘੁਆ ਲਈ, ਵੀ ਧਾਰਮਿਕ ਗੱਲਾਂ ਹੀ ਕਰਨੀਆਂ ਤੇ ਪਰਮੇਸ਼ਰ ਦਾ ਨਾਮ ਨਹੀਂ ਜਪਣਾ। ਵੀ ਇਸ ਤਰ੍ਹਾਂ ਮੋਹ ਮਾਇਆ ਦੇ ਸੰਗਲਾਂ ਭਾਈ ਤੂੰ ਨਹੀਂ ਤੋੜ ਸਕਦਾ। ਗੁਰੂ ਸਾਹਿਬ ਨੇ ਸਪਸ਼ਟ ਕਰ ਦਿੱਤਾ, ਭਾਈ ਗੱਲਾਂ ਨਾਲ ਪਰਮੇਸ਼ਰ ਖੁਸ਼ ਨਹੀਂ ਹੁੰਦਾ, ਉਹਨੇ ਪ੍ਰਸੰਨ ਹੋਣਾ ਜਦੋਂ ਭਾਈ ਤੂੰ ਬਾਣੀ ਨੂੰ ਪੜ੍ਹੇਗਾ ਤੇ ਬਾਣੀ ਨੂੰ ਸੁਣੇਗਾ। ਨਾਨਕ ਦਾਸ ਸੱਚ ਕਰਨੀ ਸਾਰ, ਵੀ ਪਰਮੇਸ਼ਰ ਦਾ ਜਿਹੜਾ ਨਾਮ ਸਦਾ ਥਿਰ ਰਹਿਣ ਵਾਲਾ ਹੈ, ਨਾਨਕ ਆਖ ਵੀ ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ, ਆਪਣੇ ਹਿਰਦੇ ਵਿੱਚ ਧਾਰਨ ਕਰਨਾ, ਇਹਦੇ ਤੋਂ ਉੱਤਮ ਹੋਰ ਕੋਈ ਕੰਮ ਹੈ ਹੀ ਨਹੀਂ। ਸਭ ਤੋਂ ਉੱਤਮ ਸ੍ਰੇਸ਼ਟ ਕੰਮ ਹੈ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਚ ਵਸਾਉਣਾ, ਵੀ ਨਾਮ ਜਪਣਾ ਤੇ ਨਾਮ ਸੁਣਨਾ। ਅੱਜ ਸਾਡੇ ਕੋਲ ਬਹੁਤ ਸਾਧਨ ਨੇ ਨਾਮ ਜਪਣ ਵਾਸਤੇ, ਨਾਮ ਸੁਣਨ ਵਾਸਤੇ। ਟੀਵੀ ਤੇ ਹਰ ਵਕਤ ਜਦੋਂ ਮਰਜ਼ੀ ਆਪਾਂ
ਜੇ ਮਨ ਅੰਦਰ ਇੱਛਾ ਹੈ ਚਾਹਣਾ ਹੈ ਬਾਣੀ ਸੁਣਨ ਦੀ ਹਰ ਵਕਤ ਆਪਾਂ ਬਾਣੀ ਸੁਣ ਸਕਦੇ ਹਾਂ। ਬਹੁਤ ਵੱਡੇ ਵੱਡੇ ਪੰਥ ਦੇ ਵਿਦਵਾਨ ਸਾਨੂੰ ਸੁਣਨ ਨੂੰ ਮਿਲਦੇ ਨੇ, ਪਰ ਗੱਲ ਇਹ ਹੈ ਵੀ ਮਨ ਅੰਦਰ ਇੱਛਾ ਸ਼ਕਤੀ ਦਾ ਹੋਣਾ ਜ਼ਰੂਰੀ ਹੈ। ਬਹੁਤ ਸਾਧ ਨੇ ਅੱਜ, ਮਨੁੱਖ ਆਪਣੇ ਮਨ ਅੰਦਰ ਇੱਛਾ ਰੱਖੇ, ਬਹੁਤ ਸਮਾਗਮ ਹੋ ਰਹੇ ਨੇ। ਸੋ ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ, ਭਾਈ ਜਦੋਂ ਤੱਕ ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪੇਗਾ ਉਦੋਂ ਤੱਕ ਤੇਰਾ ਪਾਰ ਉਤਾਰਾ ਨਹੀਂ ਹੋਣਾ। ਤੇ ਨਾਮ ਵੀ ਜਿਹੜਾ ਜਪਣਾ, ਗੁਰੂ ਸਾਹਿਬ ਨੇ ਜਿਹੜੀ ਗੱਲ ਸਮਝਾਈ ਹੈ ਵੀ ਤੇਰਾ ਨਾਮ ਜਪਦੇ ਵਕਤ ਤੇਰਾ ਮਨ ਦੁਨਿਆਵੀ ਫੁਰਨਿਆਂ ਵਿੱਚ ਨਾ ਹੋਵੇ, ਕੰਮ ਧੰਦਿਆਂ ਵਿੱਚ ਨਾ ਹੋਵੇ। ਜਿੰਨਾ ਚਿਰ ਨਾਮ ਜਪਣਾ ਮਨ ਨੂੰ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਨਾ। ਜੇ ਮਨ ਨਿਕਲਦਾ ਵੀ ਹੈ ਉਹਨੂੰ ਮੁੜ ਕੇ ਫੇਰ ਲਿਆਉਣਾ। ਗਿਆਨੀ ਸੰਤ ਸਿੰਘ ਮਸਕੀਨ ਜੀ ਨੂੰ ਪੁੱਛਿਆ ਸੀ ਕਿਸੇ ਨੇ ਵੀ ਜਦੋਂ ਬਾਣੀ ਪੜ੍ਹਦੇ ਆ ਮਨ ਅੰਦਰ ਫੁਰਨੇ ਚੱਲਦੇ ਨੇ। ਉਹਨਾਂ ਨੇ ਉਹਨੂੰ ਸਮਝਾਇਆ ਸੀ ਜਗਿਆਸੂ ਨੂੰ, ਭਾਈ ਜਿਵੇਂ ਆਪਾਂ ਕੱਪੜਾ ਧੋਨੇ ਆ, ਜਿਹੜਾ ਕੱਪੜਾ ਮੈਲਾ ਹੁੰਦਾ ਉਹਦੇ ਵਿੱਚੋਂ ਮੈਲ ਨਿਕਲਦੀ ਹੈ, ਇਸ ਤਰ੍ਹਾਂ ਹੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਸੰਗਤ ਵਿੱਚ ਆਉਂਦੇ ਹਾਂ, ਜਿਹੜਾ ਮਨ ਮੈਲਾ, ਮਨ ਦੇ ਅੰਦਰ ਮੈਲ ਹੈ, ਇਹ ਫੁਰਨਿਆਂ ਦੇ ਰਾਹੀਂ ਨਿਕਲ ਜਾਂਦੀ ਹੈ। ਮੂਤ ਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ, ਉਹ ਭਰੀਏ ਮਤ ਪਾਪਾਂ ਕਹਿ ਸੰਗ, ਉਹ ਧੋਪੈ ਨਾਵੈ ਕਹਿ ਰੰਗ। ਕੱਪੜਾ ਸਾਬਣ ਦੇ ਨਾਲ ਧੋਤਾ ਜਾਂਦਾ, ਜਿਹੜੀ ਮਤ ਮੈਲੀ ਹੈ ਉਹ ਆਖਦੇ ਨੇ ਨਾਮ ਦੇ ਨਾਲ, ਨਾਮ ਰੂਪੀ ਸਾਬਣ ਦੇ ਨਾਲ ਮਤ ਧੋਤੀ ਜਾਣੀ ਹੈ। ਸੋ ਅਰਦਾਸ ਕਰੀਏ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ ਭੁਲਾ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।